मैं ये पूछना चाहना कि इधर नवा सैगमेंट आ चुके हैं, ठीक है, कल ही डिलीवरी शुरू हुई, कल भी काफी दो तीन थारा ने फिटेड की है ना, अज भी साढ़े को दो खड़ी है, इस साइज पै रहा है, पुराने नालों कुछ फर्क है, डिफरेंस है कि सेम सैगमेंट सी ने और 20-25 दिन दे विच थार ऑक्स लिए अपने को काफी वैरायटी आ जी भाई, जदों आपां इहनूं कटदे हैं ये अगे नाल लगदा सी, इहदे च नहीं लगदा। हाँ जी भी दोस्तों, की हाल चाल ने, उम्मीद है सारे वधिया होंगे, मैं हैगा दयाकरन, तुसीं देख रहे हो दयाकरन व्लॉग्स। अज साडे कोले खड़ियां ने दो दो थारां जिहड़ी कि क्रिएटिव व्हील्स अमृतसर नीयर गोल्डन गेट भाई हुणी जाने जांदे आ बेस्ट अलॉयज टायर्स ते उहनां चीज़ां लई, पर अज आपां गल करांगे कोई नवां सैगमेंट आ, जे कल ही इहदी डिलीवरी शुरू होई आ सारी इहनां थार्स दी, ठीक, क्योंकि 5-door थार बहुत ज़्यादा ट्रेंड च है, वो लोग इहदे विच पागल हो चुके ने, जिन्ने प्राइस दे विच गड्डी मिल रही है जो इच फीचर्स मिल रहे हो किसी एसयूवी च नहीं मिल रहे, इस करके बेस्ट कार है, मैं पहला भी दस चुका, पर आपां इत्थे गल करांगे टायर अलॉयज की, हरेक बंदे की डिमांड हुंदी है कि असीं किहड़े अलॉयज पा सकदे हां, किहड़े टायर्स पा सकदे हां, किन्ने कु बजट दे ने, ते इत्थे असीं क्रिएटिव व्हील्स वाले बाई नाल गल करांगे वी इह की सिस्टम है, इह दोवां थारां दे विच इन्हां ने ऑलमोस्ट अलॉय व्हील्स फिटेड कीते आ, किहड़े-किहड़े साइज़ आ, की है, आपां तुहानूं बाई नाल मिल के गल करांगे। दोस्तों साडे नाल बाई हुणी ने, बाई पहलां दी गल है, वेलकम तुहाडा साडे चैनल दे उत्ते अगेन, ठीक है, ते काफी तुसीं वायरल होए हुए हो, मतलब हरेक चीज़ नूं लैके, है ना, ते मतलब बाई जी पहली दी गल मैं पुछना चाहुंदा कि इहदा नवां सैगमेंट आ चुका है, ठीक है, इह कल ही डिलीवरी शुरू हुई, तुसीं कल भी काफी दो तीन थारां ने फिटेड कीते है ना, अज भी साडे कोल दो खड़ियां, इह च किहड़ा साइज़ पै रहा है, पुराने नालों कुछ फर्क है, डिफरेंस है कि सेम सैगमेंट सी ने, सारा कुछ सेम है भाजी, ओहदी हब वगैरह सारा कुछ सेम है, ठीक है, ओही चीज़ है, बस गड्डी दी शेप शूप थोड़ी चेंज करती है इन्हां ने, ते मतलब जिद्दां इह जिद्दां लिफ्ट करके तां उहनूं तां लिफ्ट भी कर लईदा सी, इहदा फिर साइज़ इहनूं भी जिद्दां हुण आपां इहनूं गड्डी नूं 22 इंच पाए, जिद्दां अच्छा इह 22 इंच पाए रहे, इहनूं थोड़ी जिही अगों लिफ्ट कराई गड्डी थोड़ी जिही 2 इंच, अच्छा इहनूं लिफ्ट कीता होया ऑलरेडी 2 इंच, हांजी हांजी, इह वी फिर आपां आप ही कर लैंदे आ, इह इत्थे ही आपणे वेंडर्स हुंदे उहनां कोल करा लईदा, उहनां करा लईदा, इहदे विच जिहड़ा तुसीं साइज़ पाया वा देख रहे वा 33-12 ते जिद्दां पहली ਪੁਰਾਣੀ ਥਾਰ ਜੇ ਪੈਂਦਾ ਹੀ ਸਾਰਾ ਕੁਝ ਉਦਾਂ ਹੀ ਹੈ, ਕੋਈ ਚੇਂਜਸ ਨਹੀਂ ਆਏ, ਮਤਲਬ ਜਿਹੜਾ ਆਪਾਂ ਕਹਿੰਦੇ ਉਹ ਸੇਮ ਲੋਇਸ ਇਹਨਾਂ ਤੇ ਵੀ ਪੈ ਜਾਂਦੇ ਨੇ, ਪਰ ਇਹਦੇ ਵਾਸਤੇ ਕੋਈ ਵੱਖਰਾ ਲੋਇਸ ਸੈਗਮੈਂਟ ਨਹੀਂ ਆਇਆ, ਉਹ ਤਾਂ ਨਵੀਂ ਵੈਰਾਈਟੀ ਜ਼ਰੂਰ ਹੈਗੀ ਆਪਣੇ ਕੋਲ, ਠੀਕ ਹੈ, ਕਿ ਲੋਕੀ ਥੋੜਾ ਕੁਝ ਨਵੀਂ ਚੀਜ਼ ਮੰਗਦੇ ਆ, ਨਵੇਂ ਲੋਇਸ ਵੀ ਤੁਹਾਨੂੰ ਦਿਖਾਉਣਾ ਮੈਂ, ਨਵੇਂ ਨਵੇਂ ਡਿਜ਼ਾਈਨ ਆਏ ਨੇ, ਹੋਰ 20-25 ਦਿਨਾਂ ਦੇ ਵਿੱਚ ਥਾਰ ਔਕਸ ਲਈ ਆਪਣੇ ਕੋਲ ਕਾਫੀ ਵੈਰਾਈਟੀ ਆ ਜੀ, ਆ ਜਾਏਗੀ, ਠੀਕ ਹੈ ਭਾਈ, ਇਹਦੇ ਵਿੱਚ ਫਿਰ ਜਿਹੜਾ ਮੈਕਸਿਮਮ ਸਾਈਜ਼ ਆ ਉਹ 22 ਪੈਂਡ ਹੈ, ਹਾਂਜੀ ਹਾਂਜੀ, ਤੇ ਜਿਹੜਾ ਘੱਟ ਤੋਂ ਘੱਟ ਚ ਆ ਰਿਹਾ ਪਿੱਛੋਂ 18 ਔਰ 18 ਵੀ ਆ ਰਿਹਾ ਕਿਸੇ ਵੇਰੀਐਂਟ ਨੂੰ 19 ਇੰਚ ਆ ਰਿਹਾ ਵਾ, ਕੋਈ ਜਿਹੜਾ ਵੀ ਕੋਈ ਚਾਵੇ ਪਾ ਸਕਦਾ, ਬਿਲਕੁਲ ਬਿਲਕੁਲ, ਇਹ ਇਹਨਾਂ ਨੇ 22 ਇੰਚ ਸੁਜੈਸਟ ਕੀਤੇ ਕਿ ਅਸੀਂ ਤੁਸੀਂ ਕੀਤੇ ਕਿ ਇਹਨਾਂ ਨੇ ਉਹ ਆਪਣੀ ਆਪਣੀ ਚੋਇਸ ਆ ਕੇ ਦੀ, ਉਹਨਾਂ ਨੇ ਮੈਨੂੰ ਕਿਹਾ 20 ਇੰਚ ਪਾਉਣਾ ਆ, ਅੱਛਾ ਇਹ ਕਹਿੰਦੇ 22 ਇੰਚ ਪਾਉਣਾ, ਕ੍ਰੋਮ ਦਾ ਰਿਮ ਪਾਉਣਾ ਥੋੜੀ ਵਧੀਆ ਲੱਗੇ, ਠੀਕ ਹੈ, ਇਹ ਕੰਫੋਜ਼ਰ ਦੇ ਟਾਇਰ ਪਾਏ ਹੋਏ ਆ ਤੁਸੀਂ, ਇਹ ਵਧੀਆ ਹੁੰਦੇ ਆ, ਹਾਂ ਹਾਂ ਵਧੀਆ ਟਾਇਰ, ਵੈਸੇ ਇਹਦੇ ਵਿੱਚ ਕੰਪਨੀ ਦੇ ਟਾਇਰਸ ਵੀ ਆਉਂਦੇ ਆ 22 ਇੰਚ ਜਿਕੇ ਨਹੀਂ, ਸਾਰੇ ਇੰਪੋਰਟਡ ਹੀ ਆਉਂਦੇ, ਕੋਈ ਬ੍ਰਾਂਡਡ ਟਾਇਰ ਨਹੀਂ ਕੋਈ ਆਉਂਦਾ, ਇੱਥੇ ਇੰਡੀਅਨ ਕੋਈ ਟਾਇਰ ਨਹੀਂ ਆਉਂਦਾ, ਸਾਰੇ ਬਾਹਰ ਦੀ ਕੰਪਨੀ ਦੇ ਟਾਇਰ, ਬਾਹਰ ਦੇ ਕੰਪਨੀ, ਠੀਕ ਹੈ, ਮੈਂ ਕਹਿੰਦਾ ਆਪਾਂ ਫਰੰਟ ਤੋਂ ਜੇ ਥੋੜੀ ਜਿਹੀ ਤੁਹਾਨੂੰ ਗੱਡੀ ਦਿਖਾਈਏ, ਟਾਇਰ ਥੋੜਾ ਥੋੜਾ ਜਿਹਾ ਬਾਹਰ ਵੀ ਆਉਂਦਾ, ਆਲਮੋਸਟ ਮੰਨ ਕੇ ਚੱਲੋ 5 ਇੰਚੀਆਂ ਟਾਇਰ ਬਾਹਰ ਹੈ, ਥੋੜੀ ਗੱਡੀ ਤੁਸੀਂ ਦੇਖ ਸਕਦੇ ਹੋ 5 ਇੰਚੀਆਂ ਟਾਇਰ ਬਾਹਰ ਆਉਂਦਾ, ਪਰ ਇਹ ਸੋਹਣਾ ਲੱਗਦਾ, ਪਰ ਪਹਿਲਾਂ ਸੁਜੈਸਟ ਕਰ ਦਿੰਦੇ ਆ ਲੀਗਲ ਨਹੀਂ ਹੈਗਾ, ਕਿਉਂਕਿ ਬਾਈ ਹੁਣੀ ਵੀ ਸੁਜੈਸਟ ਕਰ ਦਿੰਦੇ ਹੁੰਦੇ ਆ, ਪਰ ਇੱਕ ਸ਼ੌਂਕ ਦਾ ਮੁੱਲ ਕੋਈ ਨਹੀਂ ਆ, ਹਨਾ, ਜਿਹੜੀ ਕਹਿ ਜਾਵੇ ਪੰਜਾਬੀ ਇਸ ਚੀਜ਼ ਲਈ ਜਾਣਿਆ ਜਾਂਦਾ ਤੇ ਪੰਜਾਬ ਸਪੈਸ਼ਲੀ ਜਾਣਿਆ ਜਾਂਦਾ, ਸਹੀ ਗੱਲ, ਤੇ ਇਸ ਕਰਕੇ ਉਹ ਚੀਜ਼ ਹੈ, ਇਹ ਬਾਕੀ ਸੋਹਣੀ ਲੱਗੀ ਆ ਗੱਡੀ ਕਾਫੀ, ਮੈਨੂੰ ਵੀ, ਬਾਕੀ ਇਹਦੇ ਵਿੱਚ ਗ੍ਰਿਲਸ ਵਗੈਰਾ ਸਾਰਾ ਕੁਝ ਸਿਮਿਲਰ ਆ, ਇਹਨਾਂ ਨੇ ਪਹਿਲਾਂ ਹੀ ਚੇਂਜ ਕਰਤਾ, ਐਲਈਡੀ ਲਾਈਟਸ ਦੇ ਦਿੱਤੀਆਂ ਨੇ, ਹਾਂ ਬੰਪ ਇਹਦੇ 'ਚ ਬੰਪਰ ਚੇਂਜ ਕਰਨ ਦੀ ਲੋੜ ਨਹੀਂ ਪਈ, ਹਨਾ, ਪਰ ਵੀ ਅੱਜ ਅਸੀਂ ਚੈੱਕ ਕੀਤਾ ਸੀ ਉਹਦੇ ਬੰਪਰ ਵੀ ਇਹਦੇ ਲਈ ਵੱਖਰੇ ਆਉਣਗੇ, ਕਿਉਂਕਿ ਪੁਰਾਣੀ ਥਾਰ ਦੇ ਜਿਹੜੇ ਬੰਪਰਾਂ ਦਾ ਜਿਹੜੀ ਹੱਬ ਉੱਥੇ ਹੈਗੀ ਜਿਹੜੇ ਨਟ ਨੁੱਟੇ ਆ ਉਹ ਸੇਮ ਜਗ੍ਹਾ ਤੇ ਨਹੀਂ ਲੱਗਣੇ, ਇਹਦੇ ਥੋੜੇ ਡਿਫਰੈਂਟ ਆ। ਇੱਕ ਗੱਲ ਹੋਰ ਦੱਸੋ ਮੈਨੂੰ, ਜਦੋਂ ਅਸੀਂ ਇਹਨੂੰ ਕੱਟਦੇ ਆ, ਇਧਰੋਂ ਆਪਾਂ ਗੱਲ ਕਰ ਲੈਂਦੇ ਆ ਬਾਈ, ਜਦੋਂ ਆਪਾਂ ਇਹਨੂੰ ਕੱਟਦੇ ਆ ਇਹ ਅੱਗੇ ਨਾਲ ਲੱਗਦਾ ਸੀ, ਇਹਦੇ ਤੇ ਨਹੀਂ ਲੱਗਦਾ, ਨਹੀਂ ਲੱਗਦਾ, ਇਹਦੇ ਵੀ ਲੱਗਦਾ, ਇਹ ਸੇਮ ਪ੍ਰੋਸੈਸ ਹੈ ਸਰ, ਸੇਮ ਸਿਸਟਮ, ਉਹ ਕੱਟਣਾ ਹੀ ਪੈਂਦਾ ਹੈ ਨਾ, ਉਹ ਕੱਟਣਾ ਹੀ ਪਏਗਾ, ਮੈਂ ਦਿਖਾ ਦਿੰਦਾ ਆ ਜਿਹੜੇ ਵੀਰ ਭਰਾ ਮੌਣ ਲੱਗਦਾ, ਕੋਈ ਜ਼ਿਆਦਾ ਕਟਿੰਗ ਨਹੀਂ ਹੁੰਦੀ, ਸਿਰਫ ਨਾਰਮਲ ਕਟਿੰਗ ਹੁੰਦੀ ਆ ਸਾਰੀ, ਕੋਈ ਇਹ ਕੋਈ ਚੈਸੀ ਨਹੀਂ ਕੱਟਦੇ, ਕੋਈ ਕੁਛ ਨਹੀਂ ਕੱਟਦੇ, ਪਰ ਸੇਮ ਚੈਸੀ ਦੇ ਉਸੇ ਦੇ ਛੋਟੀ ਕਟੀ ਫੈਂਡਰ ਕੱਟ ਕੇ ਨਾਲ ਸੈਟਿੰਗ ਹੋ ਜਾਂਦੀ ਆ ਭਾਈ, ਇਹ ਤੁਸੀਂ ਦੇਖ ਸਕਦੇ ਹੋ ਟਾਇਰ ਕੱਟ ਕਰ ਰਹੇ ਆ ਨਾਲ, ਬਿਲਕੁਲ ਨਹੀਂ ਲੱਗਦਾ ਇਹ ਬਾਈ ਹੁਣਾਂ ਨੇ ਇਹਦੀ ਐਡਜਸਟਮੈਂਟ ਕਰਤੀ ਹੈ, ਪਰ ਹਾਂ ਇਹ ਲਾਈਕ ਥੋੜਾ ਇਥੋਂ ਵੱਢਣਾ ਪਿਆ ਸੈਲ ਨੂੰ ਨਹੀਂ ਛੇੜਿਆ, ਇਹ ਬਾਈ ਫਿਰ ਇਦਾਂ ਕੋਈ ਚੱਕਰ ਤਾਂ ਨਹੀਂ ਨਾ ਪੈਂਦਾ, ਨਹੀਂ ਨਹੀਂ ਕੋਈ ਚੱਕਰ ਨਹੀਂ, ਕੋਈ ਚੱਕਰ ਨਹੀਂ ਪੈਂਦਾ, ਠੀਕ ਹੈ, ਆਓ ਅਗਲੀ ਗੱਡੀ ਦੀ ਗੱਲ ਕਰਦੇ ਆ, ਇਹ ਥੋੜਾ ਕਲਰ ਚੇਂਜ ਆ, ਠੀਕ ਹੈ, ਇਹਨੂੰ ਗ੍ਰੀਨ ਕਲਰ ਕਹਿ ਦਿੰਦੇ ਆ, ਮੇਰੇ ਖਿਆਲ ਰੌਕੀ ਬੇਜ ਕਲਰ ਸ਼ਾਇਦ, ਪਰ ਮੇਰੇ ਖਿਆਲ ਵੱਖਰੇ ਨਾਮ ਦਿੱਤੇ ਆ ਰਿਹਾ ਨੇ, ਹਨਾ ਕਲਰ ਸੁਪਰ, ਇਹ ਵੀ ਕਾਫੀ ਸੋਹਣਾ ਲੱਗਿਆ, ਇਹਦੇ ਵਿੱਚ ਫਿਰ ਕਿੰਨੇ ਇੰਚ ਪਾਏ ਨੇ, ਇਹਦੇ 'ਚ 20 ਇੰਚ ਪਾਏ ਆ ਜੀ, ਕਸਟਮਰ ਨੂੰ ਸੀ ਕਿ ਗੱਡੀ ਦਾ ਕੰਫਰਟ ਵਗੈਰਾ ਬਣਿਆ ਰਹੇ, ਸਹੀ ਰਹੇ ਕੰਮ, ਵੈਸੇ ਤੇ ਉਹ ਚੀਜ਼ ਕੰਫਰਟ, ਚਲੋ ਇਹਦੇ ਨਾਲ ਬਣਦਾ ਨਹੀਂ ਇੰਨਾ ਜੋ ਕੰਫਰਟ ਕੰਪਨੀ ਵਾਲਿਆਂ ਦੇ ਵਿੱਚ ਰਹਿੰਦਾ ਵਾ, ਪਰ ਇਹ ਕਿ ਫਿਰ ਵੀ ਮਤਲਬ ਤੁਹਾਡਾ 22 ਇੰਚ ਨਾਲੋਂ ਇਹਦੇ ਥੋੜਾ ਬਹੁਤਾ ਕੰਫਰਟ ਜ਼ਿਆਦਾ ਹੁੰਦਾ, ਫਰਕ ਪੈਂਦਾ ਹੈ ਨਾ, ਹਾਂਜੀ ਹਾਂਜੀ।
ਬਈ ਜਿਹੜੀ ਤੁਸੀਂ ਗੱਲ ਕਰ ਰਹੇ ਹੋ ਮੈਨੂੰ ਬਹੁਤ ਵਧੀਆ ਗੱਲ ਲੱਗੀ। ਵੈਸੇ ਆਲਰੇਡੀ ਅਸੀਂ ਇਨਫੋਰਮੇਸ਼ਨ ਹੀ ਦਿੰਦੇ ਹੁੰਦੇ ਆ, ਪਿੱਛੋਂ ਜਿਹੜੇ 18 ਇੰਚ ਆਉਂਦਾ ਉਹਦੇ ਤੇ ਵੀ ਟਾਇਰ ਅਪਗ੍ਰੇਡ ਹੋ ਜਾਂਦਾ। ਵੈਸੇ 18 ਇੰਚ ਦੀ ਤੇ ਕਾਫੀ ਆਪਣੇ ਕੋਲ ਹੈਗੀ ਅਪਡੇਟ, ਬਟ 19 ਇੰਚ ਦੀ ਨਹੀਂ ਹੈਗੀ ਜਿਹੜਾ 19 ਇੰਚ ਲੱਗ ਕੇ ਆ ਰਿਹਾ। ਇਸ ਕਰਕੇ ਬਈ ਇਹ ਤੁਸੀਂ ਦੇਖ ਸਕਦੇ ਹੋ 20 ਇੰਚ ਪਾਈ ਉਹਨਾਂ ਨੇ ਪਾਇਆ, ਇਹਦੇ ਨਾਲ ਕੋਈ ਕੱਟ ਵੱਢ ਨਹੀਂ ਕਰਨੀ ਪਈ। ਮੈਂ ਤੁਹਾਨੂੰ ਅੰਦਰੋਂ ਦਿਖਾ ਦਿੰਦਾ, ਇਹ ਬਿਲਕੁਲ ਉਸੇ ਫਿਟਿੰਗ ਦੇ ਉੱਤੇ ਆ ਜਾਂਦਾ। ਇਹਦੇ ਨਾਲ ਮੈਨੂੰ ਲੱਗਦਾ ਵੀ 22 ਨਾਲੋਂ ਜ਼ਿਆਦਾ ਕੰਫਰਟ ਹੈ, ਹਨਾ? ਬਿਲਕੁਲ ਬਿਲਕੁਲ। ਤੇ ਇਹ ਟਾਇਰ ਜਿਹੜਾ ਵਾ ਬਿਲਕੁਲ ਥੋੜਾ ਜਿਹਾ, ਜੇ ਮੈਂ ਕਹੂੰਗਾ ਤੁਸੀਂ ਸਾਈਡ ਐਂਗਲ ਦੇਖੋ ਤੇ ਸਿਰਫ ਤੇ ਸਿਰਫ ਥੋੜਾ ਜਿਹਾ ਹੀ ਬਾਹਰ ਆਉਂਦਾ। ਲਾਈਕ ਇਹਨੂੰ ਕਹਿ ਲਓ ਵੀ 2 ਇੰਚੀਆਂ ਆਉਂਦਾ, ਉਹ 5 ਇੰਚੀਆਂ ਆਉਂਦਾ ਸੀ, ਪਰ ਇਹ ਆਪੋ ਆਪਣੀ ਡਿਮਾਂਡ ਹੈ। ਕਈ ਲੋਕ ਸਪੈਸ਼ਲ ਸਪੇਸਸ ਪਾ ਕੇ ਵੀ ਕਢਵਾਉਂਦੇ ਆ। ਹਾਂ ਬਿਲਕੁਲ ਬਿਲਕੁਲ। ਤੇ ਪਰ ਚਲੋ ਇਹ ਵਧੀਆ ਲੱਗਦਾ। ਇਹ ਵੀ ਇਹ ਬਾਈ ਕਿਹੜਾ ਟਾਇਰ ਪਾਇਆ ਫਿਰ? ਇਹ ਵੀ ਇੰਪੋਰਟਡ ਟਾਇਰ ਆ ਭਾਈ, ਯੂਸਟਾ ਕੰਪਨੀ ਦਾ ਟਾਇਰ ਆਉਂਦਾ, ਸਾਰੇ ਇੰਪੋਰਟਡ ਹੀ ਆ। ਨਵੇਂ ਬ੍ਰਾਂਡ ਸੁਣੋਗੇ ਤੁਸੀਂ ਇਹਨਾਂ ਦੇ ਵਿੱਚ 22 ਇੰਚ ਦੇ ਵਿੱਚ। ਇਹ ਲੋਏ ਫਿਰ ਅਲੋਏ ਵੀਲ ਬਲੈਕ ਰਾਈਨੋ ਕੰਪਨੀ ਦਾ ਇੰਪੋਰਟਡ, ਇਹ ਵੀ ਬਾਹਰ ਦੀ ਕੰਪਨੀ ਹੈ। ਹਾਂ ਉਹ ਪੁੱਛਣੇ ਬਾਹਰ ਦਾ ਹੈ, ਹਨਾ? ਇਹ ਸਾਰਾ ਤੁਸੀਂ ਇਹਦੀ ਵੀ ਸਾਈਡ ਲੁੱਕ ਦੇਖ ਸਕਦੇ ਹੋ। ਸਾਰੀ ਗੱਡੀ ਦੀ ਕਾਫੀ ਸੋਹਣਾ ਹੈ, ਇਹ 20 ਇੰਚ ਜੈਨੂਇਨ ਲੱਗਦਾ ਪਾਇਆ ਹੋਇਆ। ਗੱਡੀ ਸਸਪੈਂਸ਼ਨ ਵੀ ਖਰਾਬ ਨਹੀਂ ਕਰਦਾ, ਕੋਈ ਇਹਦਾ ਇਸ਼ੂ ਨਹੀਂ ਹੁੰਦਾ। ਮਤਲਬ 20 ਇੰਚ ਤੱਕ ਤੇ ਬਹੁਤ ਜੈਨੂਇਨਲੀ ਚਲੋ। 22 ਇੰਚ ਵੀ ਵੈਸੇ ਚਲੋ 24 ਵੀ ਅਵੇਲੇਬਲ ਹੈ ਇਹਨਾਂ ਕੋਲ, ਸਾਰਾ ਕੁਝ ਅਸੀਂ ਅੰਦਰ ਤੁਹਾਨੂੰ ਦਿਖਾਉਂਦੇ ਹਾਂ ਸਾਰਾ ਸੈਟਅਪ। ਹੋਰ ਕਿਹੜੇ ਕਿਹੜੇ ਆ ਜਸਟ ਸਾਨੂੰ ਸੀ ਵੀ ਇਹ ਤੁਹਾਨੂੰ ਅਪਡੇਟ ਇੱਥੇ ਦੇ ਰਹੀ ਹੈ ਦੋਵਾਂ ਗੱਡੀਆਂ ਦਾ, ਬਾਕੀ ਅੰਦਰ ਬਹਿ ਕੇ ਅਸੀਂ ਗੱਲ ਕਰ ਰਹੇ, ਤੁਹਾਨੂੰ ਹੋਰ ਡਿਜ਼ਾਈਨਸ ਵੀ ਅਸੀਂ ਦਿਖਾਉਂਦੇ ਹਾਂ। ਤੇ ਇਹ 22 ਹੁਣਾਂ ਦੀ ਥਾਰ ਹੈ, ਵੈਲੀ ਦੇ ਗੱਲ ਆ ਬਾਈ, ਤੁਹਾਨੂੰ ਮੁਬਾਰਕਾਂ ਬਹੁਤ ਬਹੁਤ ਹੈ, ਵਧਾਈਆਂ ਕਹਿੰਦੇ। ਤੇ ਕਿਉਂਕਿ ਇਹ ਚੀਜ਼ਾਂ ਕਹਿੰਦੇ ਹੁੰਦੇ ਸਾਡੇ ਵਾਸਤੇ ਵੀ ਇੱਕ ਸਾਡੀਆਂ ਜ਼ਮੀਨਾਂ ਹੀ ਨੇ, ਅਸੀਂ ਉਹ ਮੰਨਦੇ ਹਾਂ। ਤੇ ਬਾਈ ਇਹ ਤੁਸੀਂ 22 ਇੰਚ ਹੀ ਕਿਉਂ ਸੋਚਿਆ ਵੈਸੇ? 22 ਇੰਚ ਮੇਰਾ ਨਾ ਇੱਕ ਸੁਪਨਾ ਸੀ ਪਹਿਲਾਂ, ਕਿਉਂਕਿ ਰੂਬੀ ਕੋਲ ਨੂੰ ਜਿੰਨੇ ਫੋਨ ਦੇ ਸੀ 22 ਇੰਚ ਹੀ ਫੋਨ ਦੇ, ਤੇ ਮੈਂ ਜਿਹੜਾ ਉਹ ਸੁਪਨਾ ਵਾ ਇਹ ਦੇਖਦਾ ਰਿਹਾ ਹਾਂ। ਪਹਿਲਾਂ ਕ੍ਰੀਏਟਿਵ ਵੀਲ ਵਾਲੇ ਕਿ ਇਹ ਪਾਉਂਦੇ ਨੇ ਉਹਨੂੰ, ਉਹ ਮੇਰਾ ਅੱਜ ਸੁਪਨਾ ਪੂਰਾ ਹੋਇਆ ਵਾ। ਇਹ ਬਹੁਤ ਵਧੀਆ, ਇਹ ਫਿਰ ਪਹਿਲਾਂ ਸੋਚ ਕੇ ਰੱਖਿਆ ਸੀ? ਪਹਿਲਾਂ ਸੋਚ ਕੇ, ਪਹਿਲਾਂ ਇਹਦੀ ਫੋਟੋ ਵੇਖੀ ਆਪਾਂ। ਅੱਛਾ, ਫੋਟੋ ਇਹਦੀ ਫੋਟੋ ਵੇਖੀ, ਉਹ ਭਾਜੀ ਉਹਨਾਂ ਨੂੰ ਭੇਜੀ ਸੀ ਕ੍ਰੀਏਟਿਵ ਵੀਲ ਵਾਲਿਆਂ ਨੂੰ ਕਿ ਇਹਦੇ ਨਾਲ ਦੇ ਭਾਜੀ ਵੀਲ ਪਾਉਣੇ, ਆਉਂਦਿਆਂ ਸਾਨੂੰ ਉਹੀ ਚੀਜ਼ ਮਿਲੀ ਤੇ ਉਹੀ ਫੀਲਿੰਗ ਮਿਲੀ ਜੋ ਆਪਾਂ ਚਾਹੁੰਦੇ। ਟਾਇਰ ਦਾ ਸ਼ੇਪ ਵੀ ਇਹੋ ਚਾਹੁੰਦੇ, ਇਹੋ ਚਾਹੁੰਦੇ ਆ, ਵੀਲ ਵੀ ਇਹੋ, ਸਾਰਾ ਕੁਝ ਸੇਮ। ਇਹ ਤੇ ਫਿਰ ਇਹਨਾਂ ਦਾ ਸਾਨੂੰ ਕ੍ਰੀਏਟਿਵ ਵੀਲ ਵਾਲਿਆਂ ਕੋਲ ਆ ਕੇ ਮਿਲਿਆ ਸਾਰਾ ਕੁਝ। ਬਿਲਕੁਲ ਕਰਦੇ ਉਹਨਾਂ ਦਾ ਵੀ ਤੇ ਹੈਗੇ ਕਿੱਥੋਂ ਬਾਈ? ਵੈਸੇ ਡੇਰਾ ਬਾਬਾ ਨਾਲ। ਅੱਛਾ, ਡੇਰਾ ਬਾਬਾ ਨਾਲ ਸਪੈਸ਼ਲ ਆਇਆ ਤੇ ਗੱਡੀ ਕਿੰਨੇ ਦੀ ਪੈ ਗਈ ਵੈਸੇ ਵੀ ਦੱਸੋ? ਇਹ ਸਾਨੂੰ 20 ਲੱਖ ਦੀ ਪੈ ਗਈ ਪੂਰੇ 20 ਦੀ ਔਨ ਰੋਡ। ਹਾਂ ਹੁਣ ਜਿਹੜਾ ਵਾ ਅਲੋਏ ਪਾ ਕੇ ਤੇ ਤੁਹਾਨੂੰ ਇਹ ਕਿੰਨੇ ਕ ਪੈਸੇ ਲੱਲੇ ਤੁਹਾਡੇ ਕੋਲ ਵੈਸੇ? ਉਹਦਾ ਅੰਦਾਜ਼ਾ ਹੈ ਸਰਦਾ? ਨਹੀਂ ਜਾਇਜ਼ ਹੀ ਲਏ ਹੋਰਾਂ ਨਾਲ, ਤੁਸੀਂ ਜਾਇਜ਼ ਹੀ ਲਏ ਬਾਈ। ਬਹੁਤ ਵਧੀਆ ਲੱਗਿਆ, ਕੁਝ ਹੋਰ ਮੇਰੇ ਸਰੋਤਿਆਂ ਨੂੰ ਕਹਿਣਾ ਚਾਹੁੰਦੇ ਹੋ? ਨਹੀਂ ਜੀ, ਬਸ ਮੈਂ ਇਹੋ ਕਹਿਣਾ ਚਾਹੁੰਦਾ ਵਾਂ ਕਿ ਜੇ ਪਰਮਾਤਮਾ ਨੇ ਜ਼ਿੰਦਗੀ ਦੇ ਵਿੱਚ ਜੇ ਸ਼ੌਂਕ ਪੂਰਾ ਹੁੰਦਾ ਤਾਂ ਇੱਕ ਵਾਰੀ ਕਰ ਲੈਣਾ ਚਾਹੀਦਾ, ਕਰ ਲੈਣਾ ਚਾਹੀਦਾ। ਬਾਕੀ ਮੈਂ ਇੱਕ ਸਲਾਹ ਜ਼ਰੂਰ ਦੇਣੀ ਚਾਹੁੰਦਾ, ਵੈਸੇ ਰੋਲ ਲੀਗਲ ਲੀਗੇ, ਠੀਕ ਹੈ, ਪਰ ਤੁਸੀਂ ਪਵਾਏ ਆਪਣੇ ਸ਼ੌਂਕ ਲਈ ਪਵਾਏ, ਕੋਈ ਗੱਲ ਨਹੀਂ। ਤੇ ਪਰ ਇਹ ਕਿ ਚਲੋ ਸ਼ੌਂਕ ਇੱਦਾਂ ਪੂਰੇ ਹੁੰਦੇ, ਪੰਜਾਬੀਆਂ ਦੇ ਇੱਦਾਂ ਦੇ ਸ਼ੌਂਕ ਹੀ ਆ ਸਾਰੇ, ਹੈ ਨਾ? ਪਰ ਇਹ ਸੋਹਣੇ ਬਹੁਤ ਲੱਗਿਆ ਵੈਸੇ, ਮੈਨੂੰ ਵੀ ਜਚੇ ਨੇ ਤੇ, ਪਰ ਇਹ ਵੀ ਚਲੋ ਵਧੀਆ ਲੱਗਿਆ। ਤੇ ਥੈਂਕ ਯੂ ਸੋ ਮਚ, ਥੈਂਕ ਯੂ। ਕੋਲੇ ਦੂਜੀ ਆ ਹਾਰ ਵਾਲੇ ਬਾਈ ਹੁਣਾਂ ਨੇ ਆਉਂਦੇ, ਪਹਿਲਾਂ ਤਾਂ ਬਾਈ ਵਧਾਈਆਂ ਤੁਹਾਨੂੰ, ਮੁਬਾਰਕਾਂ ਬਹੁਤ ਬਹੁਤ ਸ਼ੁਕਰੀਆ ਜੀ। ਤੇ ਤੁਸੀਂ ਹੈਗੇ ਕਿੱਥੋਂ ਆ? ਮੈਂ ਅੰਮ੍ਰਿਤਸਰ ਤੋਂ ਹੀ ਆ। ਅੰਮ੍ਰਿਤਸਰ ਦੇ ਹੀ ਆ ਤੇ ਇਹ ਹਾਰ ਫਿਰ ਐਡਵਾਂਸ ਬੁੱਕ ਕਰਾਈ ਸੀ, ਕੀ ਕੀਤਾ ਸੀ? ਹਾਂਜੀ, ਪਹਿਲੀ ਬੁਕਿੰਗ ਦਿੱਤੀ ਸੀ ਜੀ, ਕਿਸਮਤ ਅੱਛੀ ਸੀ, ਪਰਮਾਤਮਾ ਆਇਆ, ਗੁਰੂ ਜੀ ਦੀ ਮਰਜ਼ੀ ਸੀ ਤੇ ਪਹਿਲਾਂ ਗੱਡੀ ਮਿਲ ਗਈ ਸਾਨੂੰ, ਮਿਲ ਗਈ। ਠੀਕ ਹੈ, ਤੇ ਇਹ ਕਿੰਨੇ 'ਚ ਪੈ ਗਈ ਬਾਈ ਤੇ ਕਿਹੜਾ ਮਾਡਲ ਲਿਆ ਇਹ? ਮੈਂ AX5 ਐਲ ਲਿੱਤਾ ਵਾ। ਠੀਕ ਹੈ, ਤੇ ਇਹ 22 ਲੱਖ, 22.5 ਲੱਖ ਦੀ ਪੈ ਗਈ। ਇਹ ਮਾਡਲ ਤੇ ਤੁਸੀਂ ਕਿਉਂ ਗਏ ਵੈਸੇ, ਕਿ ਉਹੀ ਲੈਣਾ ਹੈ? ਇਹ ਫੀਚਰਸ ਅੱਛੇ ਸੀ, ਮੀਨਸ ਕਾਫੀ ਦੇਰ ਤੋਂ ਵੇਟ ਕਰਦਾ ਪਿਆ ਸੀ ਇਹ ਕਾਰ ਦੀ, ਤੇ ਜਦੋਂ ਦੇਖੀ ਇਹਦਾ ਡੈਮੋ ਆਇਆ ਤੇ ਮੈਂ ਬੜੇ ਇੱਛੇ ਪਸੰਦ ਆਈ। ਜਿੱਦਾਂ ਲਈ ਕਹਿਣ ਦਾ ਮੇਰਾ ਵੀ ਇਦਾਂ, ਇਹਦੇ ਵਿੱਚ ਕਾਫੀ ਵੇਰੀਐਂਟਸ ਆਏ ਆ, ਕਾਫੀ ਮਾਡਲਸ ਆ ਗਏ, ਕਿਸੇ ਸਨਰੂਫ ਆ, ਕੋਈ ਮੈਨੂਅਲ ਆ, ਕੋਈ ਆਟੋਮੈਟਿਕ ਆ। ਇਹ ਮੈਨੂਅਲ ਆ, ਆਟੋ ਹੈ? ਇਹ ਆਟੋਮੈਟਿਕ। ਇਹ ਫਿਰ ਤੁਸੀਂ ਆਟੋਮੈਟਿਕ ਦੇ ਦਿੱਤੇ ਕਿਉਂਕਿ ਆਈ ਥਿੰਕ ਇਹ ਸਨਰੂਫ ਤੋਂ ਬਿਨਾ ਆ, ਹਨਾ? ਨਹੀਂ, ਸਨਰੂਫ ਹੈਗੇ, ਸਨਰੂਫ ਹੈਗੇ। ਤੇ ਇਹੋ ਹੀ ਤੁਹਾਨੂੰ ਕਿਉਂ ਲੱਗਿਆ ਵੀ ਮੈਨੂੰ ਇੰਨੇ ਘੱਟ ਬਜਟ ਵਾਲੀ ਕਿਉਂ ਨਹੀਂ ਲਿਆਉਂਦਾ ਸੋਚਿਆ? ਨਹੀਂ, ਇਹ ਮੈਨੂੰ ਇਹ 'ਚ ਫੀਚਰਸ ਕਾਫੀ ਅੱਛੇ ਸੀ, ਇਹ 'ਚ ਛੋਟੀ ਸਨਰੂਫ ਵੀ ਦਿੱਤੀ ਇਹਨਾਂ ਨੇ, ਫਿਰ ਆਟੋਮੈਟਿਕ ਹੈ, ਡੀਜ਼ਲ ਹੈ, ਠੀਕ ਹੈ, ਤੇ ਪਾਵਰਫੁਲ ਇੰਜਨ ਹੈ, ਹੋਰ ਵੀ ਕਾਫੀ ਅੱਛੇ ਛੋਟੇ ਛੋਟੇ ਫੀਚਰਸ ਜਿਹੜੇ ਕਿ ਮੈਨੂੰ ਹਲੇ ਪਤਾ ਵੀ ਨਹੀਂ ਗਏ, ਪਤਾ ਵੀ ਨਹੀਂ। ਚਲੋ ਉਹਦੇ ਬੰਦਾ ਹੌਲੀ ਹੌਲੀ ਸਿੱਖ ਜਾਂਦਾ। ਤਾਂ ਤੁਸੀਂ ਵੈਸੇ ਕਿਹੜੀ ਕਾਰ ਡਰਾਈਵ ਕਰ ਰਹੇ ਹੋ? ਮੇਰੇ ਕੋਲ ਆਡੀ A6 ਹੈ, ਮਰਸੀਡੀਜ਼ ਹੈ। ਓਕੇ, ਫਿਰ ਪਰ ਇਹ ਫਿਰ ਐਕਚੁਅਲੀ ਲੈ ਲਈ ਆਫ ਰੋਡਿੰਗ ਲਈ, ਪੰਗੇ ਲੈਣ ਲਈ? ਨਹੀਂ, ਆਫ ਰੋਡਿੰਗ ਵਾਸਤੇ ਮੇਰੀ ਵਾਈਫ ਬੜੀ ਦੇਰ ਦੀ ਪਿੱਛੇ ਪਈ ਸੀ ਜੀ, ਗੱਡੀ ਚਾਹੀਦੀ ਆ, ਤੇ ਫਿਰ ਮੈਨੂੰ ਉਹਦਾ ਤੁਹਾਨੂੰ ਪਤਾ ਹੀ ਹੈ, ਫਿਰ ਉਹਦਾ ਹੁਕਮ ਕਰਨਾ ਪੈਂਦਾ। ਤੇ ਬਾਈ ਇਹਦੇ ਵਿੱਚ ਤੁਸੀਂ ਫਿਰ 20 ਇੰਚ ਅਲੋਇਸ ਕਿਉਂ ਸੋਚੇ? ਦੇਖੋ ਜੀ, 22 ਕਿਉਂ ਨਹੀਂ ਸੋਚੇ, 24 ਕਿਉਂ ਨਹੀਂ ਸੋਚੇ, ਤੇ 18 ਕਿਉਂ ਨਹੀਂ ਸੋਚੇ? ਮੈਂ ਆਪਣੇ ਹਿਸਾਬ ਨਾਲ, ਜਿਸ ਹਿਸਾਬ ਨਾਲ ਮੇਰੀ ਵਰਤੋਂ ਗਈਆਂ ਜਾਂ ਰੋਡਿੰਗ ਕਰ ਰਹੀ ਆ, ਜਿਸ ਤਰ੍ਹਾਂ ਵੀ ਕਾਰ ਚਲਾਉਣੀ ਹੈ ਜਾਂ ਮੇਰੀ ਵਾਈਫ ਨੇ ਚਲਾਉਣੀ ਹੈ, ਤੇ ਮੈਂ ਉਸ ਹਿਸਾਬ ਨਾਲ ਮੈਂ ਸੋਚਿਆ ਕਿ 20 ਇੰਚ ਇਹਦੋਂ ਅੱਛੇ ਡੀਸੈਂਟ ਸੋਬਰ ਵੀ ਲੱਗਣਗੇ, ਕਿ 22 ਇੰਚ ਕਈਆਂ ਦਾ ਸ਼ੌਂਕ ਹੁੰਦਾ ਬਟ ਮੈਨੂੰ ਲੱਗਦਾ ਬਹੁਤ ਜ਼ਿਆਦਾ ਬਾਡੀ ਤੋਂ ਬਾਹਰ ਆ ਜਾਂਦੇ ਆ, ਜਿਹਦਾ ਕਿ
पैसे की गल तो छोड़ो बट मैनू ए वै शुरू तो मैं इन्होंने को गड्डिया करवादा रहा क्रिएटिव व्हील्स वाले ने मीनस हर वेले जो भी इन्होंने कहा मैं ना नहीं की और सर्विस बड़ी अच्छी है मीनस जो ऑप्शन इतने मिलती है सू अलॉय व्हील्स या टायर्स की ऑप्शन होर भी जगह पर मैं गया बट सैटिस्फैक्शन नहीं मिली फिर इतने आके जो मर्जी कह दी करवा दी हाँ जी भाजी इस तरह कर दो ए कर दो ਮੈਨੂੰ ਨਾ ਨਹੀਂ ਸੁਣੀ ਮੈਨੂੰ ਅੱਜ ਤੱਕ ਮੁੰਡੇ ਵੈਸੇ ਵੀ ਬਹੁਤ ਬੀਬੀ ਆ ਮੈਂ ਵੀ ਨਹੀਂ ਮੈਂ ਮੁੰਡੇ ਵੀ ਬੜੇ ਅੱਛੇ ਆ ਅੱਛੇ ਤਰੀਕੇ ਨਾਲ ਗੱਲ ਕਰਦੇ ਆ ਅੰਕਲ ਵੀ ਬੜੇ ਪਿਆਰ ਨਾਲ ਗੱਲ ਕਰਦੇ ਆ ਮੋਰ ਓਵਰ ਸਟਾਫ ਦੀ ਸਰਵਿਸ ਐਂਡ ਆਪਸ਼ਨਸ ਬੜੀਆਂ ਹੈਗੀਆਂ ਤੁਹਾਡੇ ਆਪਸ਼ਨਸ ਹੈਗੀਆਂ ਜਿਹੜੀ ਕਿ ਆਪਸ਼ਨਸ ਮੈਂ ਕਿਸੇ ਹੋਰ ਕੋ ਨਹੀਂ ਵੇਖਿਆ ਤੁਹਾਡੇ ਕੋ 16 ਇੰਚੀ 17 ਇੰਚੀ 18 ਇੰਚੀ 19 ਇੰਚੀ 20 ਇੰਚੀ 22 ਇੰਚੀ 24 ਇੰਚੀ ਤੱਕ ਤੁਹਾਡੇ ਕੋ ਅਲੋਏ ਵੀਲਸ ਦੀ ਆਪਸ਼ਨਸ ਹੈ ਇੰਨੇ ਸਾਰੇ ਟਾਇਰਸ ਦੀ ਵੱਖਰੀ ਵੱਖਰੀ ਕੰਪਨੀਆਂ ਦੀ ਮਹਿੰਗੇ ਸਸਤੇ ਤੁਹਾਨੂੰ ਜਿਸ ਤਰ੍ਹਾਂ ਸੂਟੇਬਲ ਕਰਦਾ ਸਭ ਆਪਸ਼ਨਸ ਇੱਥੇ ਮਿਲਦੀਆਂ ਇੱਕ ਜਗ੍ਹਾ ਤੇ ਤੁਹਾਡੀ ਨਾ ਐਗਰੀਆਂ ਬਾਈ ਇਹਨਾਂ ਦਾ ਮੈਂ ਵੀ ਆਲਵੇਜ਼ ਮੈਨੂੰ ਵੀ ਹੁੰਦਾ ਕਿ ਅਪਡੇਟ ਇਹਨਾਂ ਥਰੂ ਦਿੱਤਾ ਜਾਵੇ ਮੈਂ ਗੱਡੀ ਜਿਸ ਤਰ੍ਹਾਂ ਉਧਰੋਂ ਸ਼ੋਰੂਮ ਤੋਂ ਕਢਾਈ ਨਾ ਮੈਂ ਫੋਨ ਵੀ ਨਹੀਂ ਕੀਤਾ ਕਿਸੇ ਨੂੰ ਮੈਂ ਚੁੱਪ ਕਰਕੇ ਇਹਨਾਂ ਕੋਲ ਲਿਆ ਕੇ ਗੱਡੀ ਮੈਂ ਕਿਹਾ ਭਾਜੀ ਛੇਤੀ ਚੇਂਜ ਕਰ ਦਿਓ ਮੇਰੇ ਕੋਲ ਟਾਈਮ ਨਹੀਂ ਆਇਆ ਕਰ ਲਾਂਗੇ ਜਾਨੀ ਗੱਡੀ ਸਰ ਉਹਦੇ ਟਾਈਮ ਵੱਲੋਂ ਵੀ ਲੇਟ ਨਹੀਂ ਕਰਦੇ ਮੈਂ ਕਿਹਾ ਜੀ ਅੱਧੇ ਘੰਟੇ 'ਚ ਕਰਕੇ ਕਹਿੰਦੇ ਜਾਓ ਜਾਓ ਅੱਛਾ ਠੀਕ ਹੈ ਹੁਣ ਪੈਸੇ ਵੀ ਦੱਸੋ ਮਾੜੇ ਜਿਹੇ ਅੰਦਾਜ਼ਾ ਜਸਟ ਇੱਕ ਆਈਡੀਆ ਪੈਸੇ ਛੱਡ ਤੂੰ ਪੈਸੇ ਨਹੀਂ ਲੈਣਾ ਨਹੀਂ ਚਲੋ ਵੀਵਰ ਇਸ ਗੱਡੀਆਂ ਦੇ ਵੀ ਤੇ ਪੈਸੇ ਨਹੀਂ ਕਹਿ ਸਕਦੇ ਹਾਂ ਪਰ ਉਹਨਾਂ ਜੋ ਮਾਨਦਾਨ ਕਰਕੇ ਜੋ ਮੇਰੀ ਰਿਸਪੈਕਟ ਕੀਤੀ ਉਹਨਾਂ ਨੇ ਜੋ ਸਰਵਿਸ ਦਿੱਤੀ ਮੈਂ ਉਹਦੇ ਵੱਲੋਂ ਖੁਸ਼ ਹਾਂ ਪੈਸਾ ਮੈਟਰ ਅਲੱਗ ਕਰਦਾ ਮੇਰੇ ਸਾਹਿਬ ਚਲੋ ਬਾਈ ਦੀ ਵਧੀਆ ਗੱਲ ਲੱਗੀ ਤੇ ਬਾਕੀ ਬਾਈ ਬਹੁਤ ਵਧੀਆ ਲੱਗਿਆ ਚਲੋ ਕਹਿੰਦੇ ਹੁੰਦੇ ਵੀ ਵਿਊਵਰਸ ਲਈ ਵੀ ਇੱਕ ਹੈਲਪਫੁਲ ਹੋ ਜਾਂਦੀਆਂ ਚੀਜ਼ਾਂ ਨਹੀਂ ਮੈਂ ਚਾਹੁੰਦਾ ਜਿਹੜੇ ਵੀ ਹੈ ਵਿਊਵਰਸ ਹੈ ਇੱਥੇ ਜ਼ਰੂਰ ਆਓ ਇੱਕ ਵਾਰੀ ਜ਼ਰੂਰ ਆ ਕੇ ਟਰਾਈ ਕਰੋ ਮੀਨਸ ਤੁਹਾਨੂੰ ਜੋ ਆਪਸ਼ਨਸ ਇੱਥੇ ਮਿਲੀਆਂ ਮੈਨੂੰ ਨਹੀਂ ਲੱਗਦਾ ਕਿਤੇ ਹੋਰ ਆਪਸ਼ਨਸ ਮਿਲ ਸਕਦੀਆਂ ਤੁਹਾਨੂੰ ਠੀਕ ਹੈ ਥੈਂਕ ਯੂ ਸੋ ਮਚ ਬਾਈ ਥੈਂਕ ਯੂ ਬਾਈ ਥੈਂਕ ਯੂ ਜੀ ਥੈਂਕ ਯੂ ਗੱਲ ਕੀਤੀ ਜਾਵੇ ਥਾਰ ਦੂਜੀ ਵੀ ਟ੍ਰੈਂਡ 'ਚ ਤੇ ਬਾਈ ਇਹਦੇ ਵਿੱਚ ਤਾਂ ਕਲੋਕ ਲੱਗੇ ਹੋਏ ਆ ਅਲੋਏ ਵਗੈਸ ਬਲ ਹਾਂ ਇਹਦੇ 'ਚ ਵੀ ਹੁਣ ਅਸੀਂ 22 ਇੰਚ ਪਾ ਰਹੇ ਭਾਜੀ ਇਹ ਸੋਹਣਾ ਡਿਜ਼ਾਈਨ ਹੈ ਨਵਾਂ ਆਇਆ ਨਵਾਂ ਡਿਜ਼ਾਈਨ ਹੈ ਗ੍ਰੇ ਕਲਰ ਦਾ ਵੀਲ ਹੈ ਗੱਡੀ ਦਾ ਕਲਰ ਦੇ ਹਿਸਾਬ ਨਾਲ ਬੜਾ ਵਧੀਆ ਬਹੁਤ ਸੋਹਣਾ ਲੱਗਦਾ ਕਾਫੀ ਜੱਜ ਰਿਹਾ ਹੈ ਮਤਲਬ ਕਿ ਐ ਲੱਗ ਰਿਹਾ ਕਿ ਓਰੀਜਨਲ ਹੀ ਹੈ ਤੇ ਇਹ 22 ਇੰਚ ਪਾਇਆ ਹਨਾ ਰੋਡ ਕਰੂਜ਼ਰ ਦਾ ਟਾਇਰ ਹੈ ਹਾਂਜੀ ਹਾਂਜੀ ਇੱਕ ਗੱਲ ਮੈਨੂੰ ਹੋਰ ਦੱਸਿਓ ਮਾੜੀ ਜੀ ਬੜੇ ਟਾਇਰ ਹੁੰਦੇ ਆ ਇਹਦੀ ਗਰੰਟੀ ਵਾਰੰਟੀ ਤੇ ਕੋਈ ਨਹੀਂ ਹੁੰਦੀ ਗਰੰਟੀ ਵਾਰੰਟੀ ਸਿਰ ਮੈਨੂਫੈਕਚਰਿੰਗ ਡਿਫੈਕਟ ਦੀ ਆ ਕੱਟ ਕੁੱਟ ਲੱਗ ਗਿਆ ਫਟ ਗਿਆ ਉਹਨਾਂ ਦੀ ਵਾਰੰਟੀ ਵਾਰੰਟੀ ਉਹਦੇ ਤੇ ਵੈਸੇ ਕੋਈ ਨਹੀਂ ਦਿੰਦਾ ਹਨਾ ਵੈਸੇ ਨਹੀਂ ਹੁੰਦੀ ਠੀਕ ਹੈ ਤੇ ਇਹ 22 ਇੰਚ ਫਿਰ ਨਵਾਂ ਆ ਗਿਆ ਹਨਾ ਇਹ ਡਿਜ਼ਾਈਨ ਨਵਾਂ ਹੈ ਹਾਂਜੀ ਮੈਟ ਦੇ ਵਿੱਚ ਆ ਗਿਆ ਹਨਾ ਬਿਲਕੁਲ ਬਿਲਕੁਲ ਤੇ ਕਾਫੀ ਸੋਹਣਾ ਇਹ ਫਿਰ ਉਹਨੂੰ 5 ਡੋਰ ਨੂੰ ਵੀ ਪੈ ਜਾਊਗਾ ਹਨਾ ਫਿਰ ਤੇ ਪੰਗਾ ਹੀ ਕੋਈ ਨਹੀਂ ਹੈ ਨਾ ਬਿਲਕੁਲ ਬਿਲਕੁਲ ਕੋਈ ਪੰਗਾ ਨਹੀਂ ਹੈਗਾ ਠੀਕ ਹੈ ਇਹ ਪਿੱਛੇ ਬਾਈ ਟਾਇਰ ਕਿਉਂ ਨਹੀਂ ਪਾਇਆ ਫਿਰ ਇਹਦੇ ਇਹ ਆਪਣੀ ਆਪਣੀ ਚੁਆਇਸ ਹੁੰਦੀ ਆ ਕਈਆਂ ਨੂੰ ਲੱਗਦਾ ਜਿੱਦਾਂ ਡਿੱਕੀ ਖੜਕ ਜਾਂਦੀ ਆ ਟਾਇਰ ਪਾ ਕੇ ਵੈਸੇ ਖੜਕ ਵੀ ਜਾਂਦੀ ਆ ਹਾਂ ਪੈਂਦਾ ਬਾਕੀ ਕਈਆਂ ਨੂੰ ਇਦਾਂ ਚੰਗਾ ਲੱਗਦਾ ਵਾ ਕਈਆਂ ਨੂੰ ਟਾਇਰ ਚੜਾ ਕੇ ਸਹੀ ਲੱਗਦਾ ਕਿ ਉਹਦੇ ਨਾਲ ਗੱਡੀ ਭਰੀ ਭਰੀ ਲੱਗਦੀ ਪਿੱਛੇ ਬੈਕ ਸਾਈਡ ਤੋਂ ਮੈਨੂੰ ਉਹਨਾਂ ਦੀ ਚੁਆਇਸ ਸੋਹਣੀ ਲੱਗੀ ਵੈਸੇ ਇਸੇ ਕਲਰ ਨਾਲ ਜਦੋਂ ਤੁਸੀਂ ਗੱਲ ਕੀਤੀ ਆ ਨਾ ਹਾਂਜੀ ਹਾਂਜੀ ਬਲੈਕ ਦੀ ਨਾਲ ਇਹ ਲੁੱਕ ਆ ਗਈ ਸਾਰੀ ਤੇ ਨਾਲ ਉਹ ਕੰਬੀਨੇਸ਼ਨ ਹੋ ਗਿਆ ਹੈ ਨਾ ਅੱਜ ਕੱਲ ਸੋਹਣਾ ਤੇ ਹੋਰ ਵੀ ਸਕਾਰਪੀਓ ਵਗੈਰਾ ਜਾਂ ਹੋਰ ਵੀ ਬਹੁਤ ਕੁਝ ਚੱਲ ਰਿਹਾ ਪਰ ਆਪਾਂ ਚੱਲਦੇ ਆ ਅੰਦਰ ਇਸੇ ਤਾਂ ਬਈ ਇਹ ਸਾਰਾ ਇਹਨਾਂ ਦਾ ਸ਼ੋਰੂਮ ਆ ਇਹਦੀ ਅਪਡੇਟ ਮੈਂ ਆਪਣੀ ਹਾਈ ਰਾਈਡਰ ਗੱਡੀ ਤੇ ਦੇ ਚੁੱਕਿਆ ਜਦੋਂ ਅਸੀਂ ਉਹਦੇ ਟਾਇਰ ਲੋਏ ਪਵਾਏ ਸੀ ਇਸ ਕਰਕੇ ਜੇ ਕਿਸੇ ਨੇ ਕੋਈ 14 15 16 18 ਤੱਕ ਦੀ ਗੱਲ ਕਰਨੀ ਹੈ ਤਾਂ ਉਹ ਸਾਡਾ ਹਾਈ ਰਾਈਡਰ ਵਾਲਾ ਵਲੌਗ ਦੇਖ ਲਿਓ ਅਸੀਂ ਐਂਡ 'ਚ ਲਾ ਵੀ ਦੇਵਾਂਗੇ ਇਹ ਸਾਰਾ ਉਹਦਾ ਸੈਗਮੈਂਟ ਆ ਜਾਂਦਾ ਬਟ ਇੱਥੇ ਗੱਲ ਹੋ ਰਹੀ ਹੈ ਥਾਰ ਦੀ ਵੱਡੇ ਸੈਗਮੈਂਟਸ ਦੀ ਉਹਦੇ ਵਾਸਤੇ ਸਾਡੇ ਕੋਲ ਇਹ ਸਾਰਾ ਸੈਗਮੈਂਟ ਆ ਜਾਂਦਾ ਇੱਧਰ ਫੋਰਚੂਨਰਸ ਰੂਬੀਕੋਨ ਡਿਫੈਂਡਰ ਕਿਸੇ ਦਾ ਵੀ ਕੁਝ ਚਾਹੀਦਾ ਉਹ ਮਿਲ ਜਾਂਦਾ ਤੇ ਫਿਰ ਥਾਰ ਵਾਸਤੇ ਬਈ ਇਹ ਸੈਗਮੈਂਟ ਵੱਖਰਾ ਹੀ ਕਰਤਾ ਹਾਂਜੀ ਹਾਂਜੀ ਇਹ ਰੂਬੀਕੋਨ ਨੂੰ ਵੀ ਵੈਸੇ ਪੈ ਜਾਂਦੇ ਆ ਹਾਂਜੀ ਰੂਬੀਕੋਨ ਚ ਵੀ ਪੈ ਜਾਂਦੇ ਉਹਦੀ ਵੈਸੇ ਪੀਸੀਡੀ ਵੱਖਰੀ ਹੁੰਦੀ ਆ ਠੀਕ ਹੈ ਉਹਦੇ ਵਾਸਤੇ ਵੀ ਆਪਣੇ ਕੋਲ ਹੈਗੇ ਨੇ ਆਰਟੀ ਪੀਸੀਡੀ ਬਹੁਤ ਸਾਰੇ ਲੋਕਾਂ ਨੂੰ ਲੱਗਦਾ ਕਿ ਕੀ ਹੁੰਦੀ ਆ ਵੈਸੇ ਵੀ ਮਾੜਾ ਦੱਸ ਦਿਓ ਪੀਸੀਡੀ ਹੁੰਦੀ ਪਿਚ ਸੈਂਟਰ ਡਾਇਆ ਕਿ ਉਹਦੀ ਜਿਹੜੀ ਹੱਬ ਹੁੰਦੀ ਹੈ ਤੇ ਜਿਹੜੇ ਬੋਰ ਹੁੰਦੇ ਉਹਦਾ ਫਰਕ ਹੁੰਦਾ ਹਰ ਗੱਡੀ ਦਾ ਠੀਕ ਹੈ ਮਤਲਬ ਫਿੱਟ ਨਹੀਂ ਹੁੰਦਾ ਜਾਂ ਉਹਦੇ ਨਟ ਵੀ ਜਿਹੜੇ ਵੱਧ ਘੱਟ ਹੁੰਦੇ ਹਨ ਉਹ ਚੀਜ਼ ਆ ਜਾਂਦੀ ਹੈ ਠੀਕ ਹੈ ਤੇ ਥਾਰ ਦੇ 5 ਹੋਲ ਆਉਂਦੀ ਹੈ ਥਾਰ ਦੇ 5 ਹੋਲ ਹੁੰਦੇ ਹੁੰਦੇ ਬਾਕੀ ਇਹਦੇ ਵੀ 5 ਹੋਲ ਜੇ ਦਾਰੂ ਵੀ ਪਾਉਂਦੇ ਵੀ ਆਪਣੇ ਲਾ ਲਓ 5 ਹੋਲ ਹੁੰਦੇ ਆ ਬਟ ਉਹਦੇ ਹੱਬ ਦਾ ਫਰਕ ਹੁੰਦਾ ਵਾ ਫਰਕ ਪੈਂਦਾ ਫੋਰਚੂਨਰ ਹੋ ਗਈ ਡਰਾਈਵਰ ਹੋ ਗਈ ਇਹਨਾਂ ਦੇ 6 ਹੋਲ ਹੁੰਦੇ ਆ 6 ਹੋਲ ਆ ਠੀਕ ਹੈ ਉਹ ਫਰਕ ਆ ਜਾਂਦਾ ਇਹਦੇ ਚ ਵੀ ਥਾਰ ਦੇ ਕਿਹੜੇ ਕਿਹੜੇ ਆਈਟਮ ਸਾਡੇ ਕੋਲ ਅਵੇਲੇਬਲ ਆ ਸਾਰੇ ਥਾਰ ਦੇ ਹੀ ਆ ਭਾਜੀ ਲਗਭਗ ਕੋਈ ਨਵਾਂ ਆਰਟੀਕਲ ਆਇਆ ਹੋਵੇ ਨਵੇਂ ਆਰਟੀਕਲ ਹੀ ਆ ਭਾਜੀ ਸਾਰੇ ਜਿੱਦਾਂ ਆ ਡਿਜ਼ਾਈਨ ਨਵਾਂ ਆ ਅਮਰੀਕਨ ਟਰੱਕਸ ਦਾ ਵੀ ਵਧੀਆ ਹੈਗਾ ਡਿਜ਼ਾਈਨ ਬਹੁਤ ਸੋਹਣਾ ਲੱਗਦਾ ਠੀਕ ਹੈ ਇੱਕ ਆ ਡਿਜ਼ਾਈਨ ਨਵਾਂ ਆ ਹਰਟਸ ਕੰਪਨੀ ਦਾ ਵੀ ਬਹੁਤ ਵਧੀਆ ਹਾਂ ਇਹ ਵੀ ਕਾਫੀ ਸੋਹਣਾ ਹੈ ਕਿਉਂਕਿ ਇੱਕ ਚੀਜ਼ ਮੈਂ ਹੋਰ ਇੱਥੇ ਵਿਊਅਰਸ ਨੂੰ ਕਹਿਣਾ ਚਾਹੁੰਦਾ ਜੇ ਤੁਸੀਂ ਐਕਚੁਅਲ ਦੇ ਵਿੱਚ ਬਲਕੀ ਲੁੱਕ ਚਾਹੁੰਦੇ ਹੋ ਬਾਈ ਤੇ ਚਲੋ ਏਸੀ ਦੇ ਐਕਸਪਰਟ ਨੇ ਤੁਸੀਂ ਇਹਨਾਂ ਕੋ ਵੀ ਆ ਕੇ ਡਿਸਕਸ ਕਰ ਸਕਦੇ ਹੋ ਪਰ ਵੈਸੇ ਵੀ ਦੱਸ ਦਿੰਦੇ ਆ ਜਿਹੜੇ ਟਾਇਰ ਅਲੋਏ ਥੋੜਾ ਬਾਹਰ ਨੂੰ ਆਉਂਦਾ ਹੋਵੇ ਉਹੀ ਸੋਹਣਾ ਲੱਗਦਾ ਹੈ ਨਾ ਸਟੇਟ ਵੀਲ ਜਿਹੜੇ ਉਹ ਘੱਟ ਸੋਹਣੇ ਲੱਗਦੇ ਆ ਲੋਕੀ ਘੱਟ ਪਾਉਂਦੇ ਥਾਰ ਵਗੈਰਾ ਨੂੰ ਸਕਾਰਪੀਓ ਸਕੂਰਪੀ ਵਿੱਚ ਪੈਂਦੇ ਜਿਹੜੇ ਸਟੇਟ ਵੀਲ ਹੁੰਦੇ ਜਿਹੜੇ ਬਾਹਰ ਨਹੀਂ ਹੁੰਦੇ ਠੀਕ ਹੈ ਤੇ ਇਹ ਵੀ ਕਾਫੀ ਸੋਹਣਾ ਮੈਨੂੰ ਉਹ ਵੀ ਸੋਹਣਾ ਲੱਗਦਾ ਵੈਸੇ ਤਾਂ ਕਾਫੀ ਤੇ ਬਈ ਜਿੱਦਾਂ ਹੁਣ ਫਿਊਲ ਦੇ ਕਾਫੀ ਤੁਸੀਂ ਪਹਿਲਾਂ ਵੀ ਫਿਊਲ ਆਪਾਂ ਵਾਵਾ ਪਾਇਆ ਹੈ ਨਾ
ਹਾਂਜੀ ਇਹ ਵੀ ਪੈ ਜਾਂਦੇ ਥਾਰ ਨਾਲ ਇਹ ਥਾਰ ਬਟਾਲਾ ਜਾਂਦਾ ਹਾਂਜੀ ਇਦਾਂ ਦੇ ਡਿਜ਼ਾਈਨ ਵੀ ਪੈ ਜਾਂਦੇ ਬਟ ਬੇਸਿਕਲੀ ਇਹ ਹਾਈਲੈਕਸ ਦੇ ਨੇ ਅੱਛਾ ਹਾਈਲੈਕਸ ਇਹਨਾਂ ਦੇ ਅਲੋਏ ਵੀ ਮਿਲ ਜਾਂਦੇ ਆ ਥਾਰ ਦੇ ਮੈਂ ਤੁਹਾਨੂੰ ਉਹ ਵੀ ਦਿਖਾ ਦੇਣਾ ਛ
2 ਲੱਖ ਦੇ ਅੰਦਰ ਅੰਦਰ ਖਰਚਾ ਆਉਂਦਾ ਆ ਪੁਰਾਣੇ ਪੁਰਾਣੇ ਕੱਟ ਕੇ ਵੀਲਸ ਟਾਇਰ ਇਨਕਲੂਡਡ ਹੈ ਇਕੱਲੇ ਵੀਲਸ ਵੀਲ ਟਾਇਰ ਦੋਨੋਂ ਚੀਜ਼ਾਂ ਪੁਰਾਣੇ ਤੁਹਾਡੇ ਲੈਸ ਕਰਕੇ ਪੁਰਾਣੇ ਲੈਸ ਕਰਕੇ ਮਤਲਬ ਕਿੰਨਾ ਦੱਸਿਆ ਡੇਢ ਤੋਂ 2 ਦੇ ਵਿੱਚ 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 ਸਰ ਜਾਂਦਾ 22 ਇੰਚ ਦੇ ਨਾਲ 22 ਇੰਚ ਦੇ ਨਾਲ ਤੇ ਜੇ ਕਿਸੇ ਨੇ 20 ਚ ਪਾਉਣੇ ਆ 20 ਦਾ ਫਿਰ ਇੱਕ ਤੋਂ ਇੱਕ 20 30 ਦੇ ਵਿੱਚ ਵਿੱਚ ਸਰ ਜਾਂਦਾ ਤੇ ਜੇ ਮੰਨ ਕੇ ਚਲੋ ਕਿਸੇ ਨੇ ਇਕੱਲੇ ਟਾਇਰ ਹੀ ਅਪਡੇਟ ਕਰਾਉਣੇ ਆ ਵੀਲ ਉਹੀ ਰੱਖਣੇ ਆ 40-50 ਹਜ਼ਾਰ ਰੁਪਏ ਲੱਗਦਾ ਲੱਗ ਜਾਂਦਾ ਮਤਲਬ ਸਰ ਜਾਂਦਾ ਉਹ ਵੀ ਬ੍ਰਾਂਡਡ ਟਾਇਰ ਪੈ ਜਾਂਦੇ ਆ ਫਿਰ ਹਾਂਜੀ ਹਾਂਜੀ 18 'ਚ ਤੇ ਕਾਫੀ ਵੈਰਾਈਟੀ ਆ ਜਾਂਦੀ ਆ ਹਨਾ 18 ਦੇ ਵਿੱਚ ਕਾਫੀ ਵੈਰਾਈਟੀ ਆ ਇੱਕ ਜਿਹੜਾ 19 ਇੰਚ ਦੇ ਵਿੱਚ ਇਹਨਾਂ ਨੇ ਮਾਡਲ ਕੱਢਿਆ ਵਾ ਉਹਦੇ ਵਾਸਤੇ ਇੰਨੀ ਵੈਰਾਈਟੀ ਨਹੀਂ ਹੈਗੀ ਟਾਇਰਾਂ ਵਾਸਤੇ ਨਹੀਂ ਹੈ ਠੀਕ ਹੈ ਹਾਂ ਇਹਨ ਫਿਊਚਰ ਦੇ ਵਿੱਚ ਹੋ ਸਕਦਾ 2-3 ਮਹੀਨਿਆਂ ਤੱਕ ਕੁਝ ਨਾ ਕੁਝ ਆ ਜਾਏਗਾ ਹਾਂ ਇਹ ਫਿਲਹਾਲ ਕੁਝ ਨਹੀਂ ਕਰਨੀ ਇਹ ਵੀ ਮੈਂ ਵੈਸੇ ਤੁਹਾਨੂੰ ਮੈਂ ਪੁੱਛਣਾ ਚਾਹੁੰਦਾ ਸੀ ਤਾਂ ਇਹ ਈਵਨ ਨੰਬਰ ਹੋ ਜਾਂਦੇ ਆ ਹਨਾ 19 21 ਆ ਜਾਂਦਾ 23 ਆ ਜਾਂਦਾ ਕਿਉਂਕਿ ਉਸ ਨੂੰ ਵੀ ਹੁੰਦਾ ਬਈ ਇਹ ਪੰਗਾ ਹੀ ਹੁੰਦਾ ਕਿਉਂਕਿ ਇਹ ਕਾਮਨ ਨਹੀਂ ਹੈਗੇ ਹਨਾ ਤਾਂ ਕਰਕੇ ਸਪੈਸ਼ਲ ਲੈਣੇ ਪੈਂਦੇ ਉਹ ਕਾਸਟ ਵੀ ਵੱਧ ਜਾਂਦੀ ਉਹਦੇ ਨਾਲ ਉਹ ਤੁਸੀਂ ਸਾਰਾ ਸਿਸਟਮ ਹੀ ਅਪਗ੍ਰੇਡ ਕਰਾਉਣਾ ਚਾਹੀਦਾ ਕੱਲ ਨੂੰ ਕਿਤੇ ਟਰੈਵਲ ਕਰ ਰਹੇ ਹੋ ਕਿਤੇ ਪੰਗਾ ਪੈ ਜਾਂਦਾ ਉੱਥੇ ਉਹਦਾ ਟਾਇਰ ਵੀ ਨਹੀਂ ਮਿਲਣਾ ਹਨਾ ਕਿਉਂਕਿ ਜਿਹੜਾ 20-18 ਇਦਾਂ ਜਿਹੜੇ ਹੁੰਦੇ ਆ ਮਤਲਬ ਈਵਨ ਆਡ ਨੰਬਰ ਹੁੰਦੇ ਆ ਉਹ ਸੋਚ ਕੇ ਥੋੜਾ ਚੱਲਿਆ ਕਰੋ ਤੇ ਬਾਕੀ ਵੀ ਇਹਦੇ ਲਈ ਟਾਇਰਸ ਫਿਰ ਕਿਹੜੇ ਕਿਹੜੇ ਅਵੇਲੇਬਲ ਆ ਕਿੱਦਾਂ ਦੇ ਟਾਇਰਸ ਅਵੇਲੇਬਲ ਲਿਖਾ ਦੇਣਾ ਸਰ ਇੱਕ ਇਹ ਤੇ ਆਈ ਥਿੰਕ ਫੋਰਚੂਨਰ ਦੇ ਸੈਗਮੈਂਟਸ ਨੇ ਹਾਂਜੀ ਇਹ ਫੋਰਚੂਨਰ ਦੇ ਆ ਇਦਾਂ ਦੇ ਟਾਇਰ ਪੈਣਗੇ ਆਪਣੇ ਅੱਛਾ ਸਾਰੇ ਹੀ ਪੈਣਗੇ ਇਹਦੇ ਮੈਨੂੰ ਲੱਗਦਾ 80 ਟਾਇਰ ਆ ਗਿਆ ਆਪਣੇ ਐਮਟੀ ਭਾਜੀ ਐਮਟੀ ਆ ਗਿਆ ਹੈਨਾ ਪ੍ਰੋਪਰ ਐਮਟੀ ਆ ਗਿਆ ਇਹ ਥੋੜਾ ਜਿਹਾ ਇਹ ਵੀ ਐਮਟੀ ਹੈ ਇਹ ਆਰਟੀ ਆ ਆ ਵੀ ਆਰਟੀ ਟਾਇਰ ਹੈ ਇਹ ਸ਼ੇਪਸ ਕਾਫੀ ਵਧੀਆ ਆ ਗਈਆਂ ਹਾਂਜੀ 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 ਅਰੇ ਹੋਰ ਡਿਜ਼ਾਈਨ ਆਉਣਗੇ ਭਾਜੀ ਹੋਰ 20-25 ਦਿਨਾਂ ਦੇ ਵਿੱਚ ਨਵੀਆਂ ਆਈਟਮਾਂ ਦਾ ਦਵਾਂਗੇ ਇਹ ਬਾਈ ਸਾਰੇ ਫਿਰ ਬਾਹਰ ਦੇ ਬ੍ਰਾਂਡ ਜੀ ਬਾਹਰ ਦੇ ਹੀ ਹੈ ਹਨਾ ਤੇ ਇਹ ਟਾਇਰ ਫਿਰ ਕਿੰਨੇ ਕੁ ਦਾ ਹੁੰਦਾ ਹੈ ਵੈਸੇ ਇਕੱਲਾ ਇੱਕ ਅਪਰੋਕਸੀਮੇਟਲੀ ਟਾਇਰ ਤੇ ਵੈਸੇ 10,000 ਤੋਂ ਲੈ ਕੇ 20,000 ਦੇ ਅੰਦਰ ਦੇ ਟਾਇਰ ਹੁੰਦੇ ਆ ਡਿਪੈਂਡ ਕਰਦਾ ਕਿਹੜਾ ਵਾਲਾ ਪੈਟਰਨ ਪਾਉਣਾ ਕਿੱਦਾਂ ਕੀ ਹਿਸਾਬ ਦਾ ਕੀ ਹਿਸਾਬ ਤੇ ਇਹਦੇ ਯੋਕੋਹਾਮਾ ਦਾ ਵੀ ਆਉਂਦਾ ਹੈ ਵੈਸੇ 20 ਇੰਚ ਤੱਕ ਹੁੰਦਾ ਯੋਕੋਹਾਮਾ ਦਾ ਠੀਕ ਹੈ ਪਰ ਉਹ ਇਹਨੂੰ ਜੱਚਦਾ ਨਹੀਂ ਹਨਾ ਕਿਉਂਕਿ ਉਹ ਹੋਰ ਲੱਗਦਾ ਹੈ ਬਿਲਕੁਲ ਬਿਲਕੁਲ ਤੇ ਉਹ ਹੋਰ ਲੱਗਦਾ ਹੈ ਫੋਰਚੂਨਰ ਨੂੰ ਠੀਕ ਲੱਗਦਾ ਭਾਈ ਜਾਂ ਡੈਵਰ ਨੂੰ ਸੋਹਣਾ ਲੱਗਦਾ ਯੋਕੋਹਾਮਾ ਦਾ ਟਾਇਰ ਯੋਕੋਹਾਮਾ ਠੀਕ ਹੈ ਜੀ ਪਾਜੂਪਾਂ ਜਣੀ ਦਾ ਯੋਕੋਹਾਮਾ ਦਾ ਇਹਨਾਂ ਸੂਟ ਨਹੀਂ ਕਰਦਾ ਨਾ ਹੀ ਲੋਕ ਪਾਉਂਦੇ ਆ ਨਹੀਂ ਠੀਕ ਹੈ ਤੇ ਇਸ ਕਰਕੇ ਇਹ ਸੀਗੇ ਸਾਰੀ ਇਨਫੋਰਮੇਸ਼ਨ ਜਸਟ ਸ਼ਾਰਟ ਵਲੌਗ ਹੈ ਕਿਉਂਕਿ ਰੀਸੈਂਟਲੀ ਆਈ ਹੈ ਥਾਰ ਸਾਨੂੰ ਸੀ ਰੀਸੈਂਟਲੀ ਤੁਹਾਨੂੰ ਅਪਡੇਟ ਦੇ ਦਈਏ ਬਹੁਤ ਸਾਰੇ ਮੈਸੇਜ ਆ ਰਹੇ ਸੀ ਵੀ ਕਿਹੜੇ ਅਲੋਇਸ ਪਾ ਸਕਦੇ ਆ ਕਿੱਦਾਂ ਦੇ ਪੈ ਸਕਦੇ ਆ ਪਹਿਲੀ ਥਾਰ ਨਾਲੋਂ ਫਰਕ ਹੈ ਕਿ ਨਹੀਂ ਫਰਕ ਉਹ ਬਾਈ ਨੇ ਸਾਰੀਆਂ ਜਿਹੜੀਆਂ ਤੁਹਾਡੀਆਂ ਜਿਹੜੀਆਂ ਕਨਫਿਊਜ਼ਨਸ ਆ ਦੂਰ ਕਰ ਦਿੱਤੀਆਂ ਨੇ ਅਸੀਂ ਇਸ ਵਲੌਗ ਦੇ ਵਿੱਚ ਤੇ ਬਾਈ ਥੈਂਕ ਯੂ ਸੋ ਮੱਚ ਬਹੁਤ ਵਧੀਆ ਲੱਗਿਆ ਤੇ ਕਿੰਨੇ ਤੋਂ ਕਿੰਨੇ ਆਪਣਾ ਸਟੋਰ ਅਵੇਲੇਬਲ ਹੈ 10 ਤੋਂ 8 ਵਜੇ ਤੱਕ ਟਾਈਮਿੰਗ ਹੈ ਜੀ ਤੇ ਸੰਡੇ ਨੂੰ ਕਲੋਜ਼ ਹੁੰਦਾ ਹੈ ਐਵਰੀ ਸੰਡੇ ਤੇ ਇਹਦੀ ਲੋਕੇਸ਼ਨ ਕੀ ਹੈ ਲੋਕੇਸ਼ਨ ਆਪਣੀ ਗੋਲਡਨ ਗੇਟ ਦੇ ਬਿਲਕੁਲ ਨਾਲ ਹੈ ਸ਼ੋਰੂਮ ਆਪਣਾ ਠੀਕ ਹੈ ਤੇ ਬਾਕੀ ਜ਼ਿਆਦਾ ਡਿਟੇਲ ਲਈ ਤੁਸੀਂ ਕਾਲ ਕਰ ਸਕਦੇ ਹੋ WhatsApp ਇਹਨਾਂ ਦਾ Instagram ਚੈੱਕ ਕਰ ਸਕਦੇ ਹੋ ਉੱਥੇ ਅਪਡੇਟਸ ਚੱਲ ਰਹੇ ਆ ਡੇਲੀ ਦੇ ਡੇਲੀ ਤੇ ਮਿਲਦੇ ਆ ਹੋਰ ਤੁਹਾਨੂੰ ਇਦਾਂ ਦੇ ਅਸੀਂ ਬਲੌਗ ਲੈ ਕੇ ਇਨਫੋਰਮੇਸ਼ਨ ਬਾਕੀ ਰੀਲਸ ਵੀ ਪਾਈਆਂ ਨੇ ਅਸੀਂ Instagram ਤੇ ਦੇ_ਕਰਨ ਦੇ ਤੁਸੀਂ ਉਹ ਵੀ ਜਾ ਕੇ ਦੇਖ ਸਕਦੇ ਹੋ